विद्यार्थियों, मनुख नूं एक आधुनिक अते विकासशील इंसान बनन विच हजारां साल लग गए अते अज ये मनुख दुनिया ते राज कर रहा है। पर इस विकास दे दौरान शहरीकरण, उद्योगीकरण, खेतीबाड़ी विच वाधे, सड़कां अते इमारतां दी उसारी वर्गे कम्मां दे कारण मनुख ने वातावरण नूं काफ़ी नुकसान पहुँचाया है अते नाल ही जंगलों की कटाई, पानी दे प्रदूषण, मिट्टी दे प्रदूषण अते शोर प्रदूषण राही वातावरण की गुणवत्ता भी घटाई है। विद्यार्थियों, अज असी प्रदूषण दीआं किस्मां अते उहनां दे प्रभावां बारे पढ़ांगे। की तुसी जानदे हो कि प्रदूषण की है? दरअसल प्रदूषण एक अजिहा शब्द है जिहड़ा मनुख दीआं उहनां क्रियावां बारे दसदा है जो कि कुदरती वातावरण नूं नुकसान पहुँचाउंदियां हन। पुराने समें विच प्रदूषण नहीं हुंदा सी। आबादी दे वाधे अते कुदरती साधना दी दुरवरतों दे कारण प्रदूषण दी मात्रा हौली हौली वधी है। प्रस्थितिक प्रबंध यानी ईकोसिस्टम विच वधदे प्रदूषण दे पद्धर ने वातावरण संबंधी वख वख तरह दीआं समस्यावां नूं वधाया है। ये प्रदूषण कई किस्मां दा हुंदा है। आओ पहला प्रदूषण दीआं किस्मां बारे जाणीए। प्रदूषण दीआं जिन्ना किस्मां बारे अज असी गल करांगे ओ इस प्रकार हन। हवा दा प्रदूषण, पानी दा प्रदूषण, भूमि प्रदूषण अते शोर प्रदूषण। आओ सब तो पहला आपां हवा प्रदूषण बारे गल करदे हां। हवा दा प्रदूषण ओ प्रदूषण है जिस विच हवा बालणा तो निकले जहरीले पदार्थां अते धुएं नाल दूषित हुंदी है। विद्यार्थियों, ए प्रदूषित हवा साह लैण लायक नहीं हुंदी क्योंकि इस विच कई प्रकार दीआं अशुद्धियां शामिल हुंदियां हन। आओ हुण जाणदे हां कि वायुमंडल विच किस तरह दे प्रदूषक जां अशुद्धियां हुंदियां हन। हवा विच बहुत सारियां अशुद्धियां जिवें कि धुआं, छोटे छोटे धूड़ दे कण अते कई तरह दीआं हानिकारक गैसां जिवें कार्बन डाइऑक्साइड, मीथेन, सल्फर डाइऑक्साइड आदि हुंदियां हन। मोटर वाहन, पत्थराटी बालन, थर्मल पावर प्लांट अते बहुत सारियां सनअतां वख वख प्रकार दे प्रदूषक पैदा कर दियां हन जिहड़े कि सजीवां लई बहुत ही हानिकारक हुंदे हन। तुसी सारिआं ने भोपाल गैस दुखां दे बारे तां जरूर सुनिया होवेगा। ये त्रासदी सन 1984 विच वापरी सी। इस घटना विच भोपाल दी यूनियन कारबाइड फैक्टरी तों मिथाइल आइसोसायानेट नां दी जहरीली गैस दा रिसाव होया सी। बहुत सारे लोग इस जहरीली गैस दे रिसाव कारण मारे गए ते हजारां लोग उम्र परली अपाहज हो गए सन। इस जहरीली गैस दा असर लोकां दे अनुवंशक गुणां ते वी पिया जिस दे प्रभाव कारण पीड़ित लोकां दीआं आउण वालियां पीढ़ियां भी जन्म तो ही इन्हां रोगां दीआं शिकार हो गईआं। इस नूं मनुखता लई बहुत ही भयानक त्रासदी वजों याद कीता जांदा। असीं कह सकदे हां
ਕਿ ਕਾਰਖਾਨਿਆਂ ਅਤੇ ਵੱਡੇ ਉਦਯੋਗਾਂ ਤੋਂ ਨਿਕਲਿਆ ਧੂੰਆਂ ਹਵਾ ਪ੍ਰਦੂਸ਼ਣ ਦਾ ਮੁੱਖ ਕਾਰਨ ਹੈ। ਵਿਦਿਆਰਥੀਓ, ਕੀ ਤੁਸੀਂ ਜਾਣਦੇ ਹੋ ਕਿ ਕਾਰਖਾਨਿਆਂ ਅਤੇ ਵੱਡੇ ਉਦਯੋਗਾਂ ਤੋਂ ਇਲਾਵਾ ਹਵਾ ਪ੍ਰਦੂਸ਼ਣ ਦੇ ਹੋਰ ਵੀ ਕਈ ਸੋਮੇ ਹਨ? ਧੂੜ ਦੇ ਕਣ ਜਿਹੜੇ ਕਿ ਹਵਾ ਨੂੰ ਪ੍ਰਦੂਸ਼ਿਤ ਕਰਦੇ ਹਨ, ਵਾਹਨਾਂ ਦੇ ਚੱਲਣ, ਸੜਕਾਂ ਜਾਂ ਫਰਸ਼ਾਂ 'ਤੇ ਝਾੜੂ ਮਾਰਨ ਅਤੇ ਤੂਫਾਨ ਆਦਿ ਕਾਰਨ ਹਵਾ ਵਿੱਚ ਦਾਖਲ ਹੁੰਦੇ ਹਨ। ਹਵਾ ਪ੍ਰਦੂਸ਼ਣ ਦੇ ਹੋਰ ਵੀ ਕਈ ਸੋਮੇ ਹਨ, ਆਓ ਇਹਨਾਂ ਬਾਰੇ ਜਾਣੀਏ। ਖੇਤਾਂ ਵਿੱਚ ਕੀਟਨਾਸ਼ਕ ਦਵਾਈਆਂ ਅਤੇ ਖਾਦਾਂ ਦੇ ਇਸਤੇਮਾਲ ਨਾਲ ਵੀ ਹਵਾ ਦੂਸ਼ਿਤ ਹੁੰਦੀ ਹੈ। ਇਹ ਕੀਟਨਾਸ਼ਕ ਦਵਾਈਆਂ ਅਤੇ ਖਾਦਾਂ ਬਹੁਤ ਸਾਰੀਆਂ ਜ਼ਹਿਰੀਲੀਆਂ ਗੈਸਾਂ ਛੱਡਦੀਆਂ ਹਨ। ਸਿਗਰਟ ਦਾ ਧੂੰਆਂ, ਪਾਥੀਆਂ, ਕੂੜਾ, ਟਾਹਣੀਆਂ ਅਤੇ ਪੱਤਿਆਂ ਦਾ ਬਲਣਾ, ਖਾਣਾ ਬਣਾਉਣ ਲਈ ਲੱਕੜ ਦਾ ਬਲਣਾ ਅਤੇ ਪਟਾਖਿਆਂ ਦੇ ਚੱਲਣ ਨਾਲ ਵੀ ਹਵਾ ਦਾ ਪ੍ਰਦੂਸ਼ਣ ਹੁੰਦਾ ਹੈ, ਜੋ ਕਿ ਕਈ ਸਾਹ ਦੀਆਂ ਬਿਮਾਰੀਆਂ ਫੈਲਾਉਣ ਲਈ ਜ਼ਿੰਮੇਵਾਰ ਹੁੰਦਾ ਹੈ। ਹਵਾ ਦੇ ਪ੍ਰਦੂਸ਼ਣ ਦੇ ਕਾਫੀ ਸਾਰੇ ਹਾਨੀਕਾਰਕ ਪ੍ਰਭਾਵ ਹਨ। ਹਵਾ ਵਿੱਚ ਫੈਲੀਆਂ ਹੋਈਆਂ ਹਾਨੀਕਾਰਕ ਗੈਸਾਂ ਕਈ ਬਿਮਾਰੀਆਂ ਨੂੰ ਜਨਮ ਦਿੰਦੀਆਂ ਹਨ, ਜਿਵੇਂ ਸਾਹ ਦੀਆਂ ਬਿਮਾਰੀਆਂ, ਦਮਾ, ਸਿਰ ਦਰਦ, ਅੱਖਾਂ ਵਿੱਚ ਜਲਣ, ਚੱਕਰ ਆਉਣਾ, ਚਮੜੀ ਦੀਆਂ ਬਿਮਾਰੀਆਂ, ਖਾਂਸੀ, ਫੇਫੜਿਆਂ ਵਿੱਚ ਸੋਜਨ ਅਤੇ ਸਾਹ ਘੁੱਟਣਾ ਆਦਿ। ਇਸ ਪ੍ਰਦੂਸ਼ਣ ਦਾ ਇੱਕ ਹੋਰ ਪ੍ਰਭਾਵ ਤੇਜ਼ਾਬੀ ਵਰਖਾ ਹੈ, ਆਓ ਇਸ ਬਾਰੇ ਜਾਣਦੇ ਹਾਂ। ਕੁਝ ਗੈਸਾਂ ਜਿਵੇਂ ਕਿ ਸਲਫਰ ਡਾਈਆਕਸਾਈਡ ਅਤੇ ਨਾਈਟ੍ਰੋਜਨ ਆਕਸਾਈਡ ਹਵਾ ਵਿੱਚ ਪਾਣੀ ਦੀਆਂ ਬੂੰਦਾਂ ਨਾਲ ਮਿਲ ਕੇ ਵਰਖਾ ਦੇ ਰੂਪ ਵਿੱਚ ਜ਼ਮੀਨ 'ਤੇ ਆਉਂਦੀਆਂ ਹਨ। ਇਸ ਪ੍ਰਕਾਰ ਦੀ ਵਰਖਾ ਨੂੰ ਤੇਜ਼ਾਬੀ ਵਰਖਾ ਕਿਹਾ ਜਾਂਦਾ ਹੈ। ਮੁੱਖ ਤੌਰ 'ਤੇ ਇਹ ਗੈਸਾਂ ਕਾਰਖਾਨਿਆਂ ਵਿੱਚੋਂ ਨਿਕਲਦੀਆਂ ਹਨ। ਤੇਜ਼ਾਬੀ ਵਰਖਾ ਵਿਚਲਾ ਤੇਜ਼ਾਬ ਵਾਤਾਵਰਣ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ। ਇਹ ਚੂਨੇ ਅਤੇ ਸੰਗਮਰਮਰ ਤੋਂ ਬਣੀਆਂ ਇਤਿਹਾਸਕ ਇਮਾਰਤਾਂ ਅਤੇ ਬੁੱਤਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਆਗਰਾ ਦਾ ਤਾਜ ਮਹਿਲ ਵੀ ਇਸ ਸਮੱਸਿਆ ਦਾ ਸਾਹਮਣਾ ਕਰ ਰਿਹਾ ਹੈ। ਤੇਜ਼ਾਬੀ ਵਰਖਾ ਜਲੀ ਜੀਵਾਂ ਦੀ ਹੋਂਦ ਨੂੰ ਵੀ ਖਤਰਾ ਹੈ ਅਤੇ ਇਹ ਖੇਤੀ ਨੂੰ ਵੀ ਨੁਕਸਾਨ ਪਹੁੰਚਾਉਂਦੀ ਹੈ। ਵਿਦਿਆਰਥੀਓ, ਤੁਸੀਂ ਵਿਸ਼ਵ ਦੇ ਤਾਪਮਾਨ ਵਿੱਚ ਵਾਧੇ ਬਾਰੇ, ਭਾਵ ਗਲੋਬਲ ਵਾਰਮਿੰਗ ਬਾਰੇ ਸੁਣਿਆ ਹੈ? ਦਰਅਸਲ ਵਿਸ਼ਵ ਦੇ ਤਾਪਮਾਨ ਵਿੱਚ ਵਾਧੇ ਤੋਂ ਭਾਵ ਹੈ ਧਰਤੀ ਦੇ ਤਾਪਮਾਨ ਦਾ ਹੌਲੀ ਹੌਲੀ ਵਧਣਾ। ਇਸ ਦੇ ਬਹੁਤ ਸਾਰੇ ਕਾਰਨ ਹਨ। ਵਿਸ਼ਵ ਦੇ ਤਾਪਮਾਨ ਵਿੱਚ ਵਾਧੇ ਦਾ ਮੁੱਖ ਕਾਰਨ ਵਾਯੂਮੰਡਲ ਵਿੱਚ ਹਰਾ ਗ੍ਰਹਿ ਪ੍ਰਭਾਵ ਯਾਨੀ ਗ੍ਰੀਨ ਹਾਊਸ ਇਫੈਕਟ ਹੈ। ਕੀ ਤੁਸੀਂ ਜਾਣਦੇ ਹੋ ਕਿ ਮੁੱਖ ਗ੍ਰੀਨ ਹਾਊਸ ਗੈਸਾਂ ਕਿਹੜੀਆਂ ਹਨ? ਇਹ ਇਸ ਪ੍ਰਕਾਰ ਹਨ: ਕਾਰਬਨ ਡਾਈਆਕਸਾਈਡ, ਮਿਥੇਨ, ਨਾਈਟਰਸ ਆਕਸਾਈਡ ਅਤੇ ਕਲੋਰੋਫਲੋਰੋਕਾਰਬਨਸ। ਆਓ ਇਹਨਾਂ ਗੈਸਾਂ ਬਾਰੇ ਹੋਰ ਜਾਣੀਏ। ਗ੍ਰੀਨ ਹਾਊਸ ਗੈਸਾਂ ਵਿੱਚ ਮੁੱਖ ਗੈਸ ਕਾਰਬਨ ਡਾਈਆਕਸਾਈਡ ਹੈ। ਇਹ ਵਾਹਨਾਂ ਦੇ ਧੂੰਏ, ਲੱਕੜ ਦੇ ਬਲਨ ਅਤੇ ਉਦਯੋਗਾਂ ਵਿੱਚ ਇਸਤੇਮਾਲ ਹੋਏ ਪਥਰਾਟੀ ਬਾਲਣਾਂ ਤੋਂ ਪੈਦਾ ਹੁੰਦੀ ਹੈ। ਜੇ ਦੁਨੀਆ ਵਿੱਚ ਔਸਤ ਤਾਪ ਥੋੜ੍ਹਾ ਜਿਹਾ ਵੀ ਵੱਧ ਜਾਵੇ ਤਾਂ ਇਹ ਸਜੀਵਾਂ ਵਾਸਤੇ ਸਮੱਸਿਆ ਪੈਦਾ ਕਰ ਸਕਦਾ ਹੈ। ਤਾਪਮਾਨ ਵਿੱਚ ਬਦਲਾਵ ਕਾਰਨ ਵਰਖਾ ਦੀ ਮਾਤਰਾ ਵੀ ਪ੍ਰਭਾਵਿਤ ਹੋਵੇਗੀ, ਜਿਸ ਦੇ ਨਤੀਜੇ ਵਜੋਂ ਕੁਝ ਖੇਤਰ
रेगिस्तान बन जाएंगे अते कुछ स्थाई तौर पर हड़ प्रभावित हो जाएंगे। विद्यार्थियों, विश्व के तापमान विच वाधा भाव ग्लोबल वार्मिंग एकदम नहीं हुई। पिछले 100 साल विच धरती का औसत तापमान 0.74 डिग्री सैलसीयस वध्या है। ये वाधा इन्ना धीमा है कि सानू इसका असर कई बार तो महसूस भी नहीं हुंदा, पर आने वाले समय विच ये होर भी वधेगा अते साड़ियां आने वालियां पीढ़ियां इस दे प्रभाव तो नहीं बच सकनगियां। विद्यार्थियों, की तुसी जानते हो कि ओजोन भाव O3 की है? आओ इस बारे जानते हाँ। ओजोन ऑक्सीजन गैस दे 3 परमाणुओं दी बनी हुई है अते इस दी गंध बहुत तेज हुंदी है। समताप मंडल यानी स्ट्रेटोस्फीयर विच ओजोन दी परत सानू सूरज तो आन वालियां पराबैंगनी विकिरणा तो बचाउंदी। दरअसल ओजोन साडे वायुमंडल दे आसे पासे सुरक्षा कवच वांग काम करदी अते धरती ते जीवन नू पराबैंगनी विकिरणा दे खतरनाक प्रभाव तो बचाउंदी। पर साल 1985 विच ओजोन परत दे अंदर शेक दा पता लग्या जिसनू ओजोन शेक कहा जांदा है। ओजोन परत नू होण वाले इस नुकसान दा कारण मनुखी क्रियावां नाल पैदा होया क्लोरोफ्लोरोकार्बन या CFC हन। CFC दा इस्तेमाल फ्रिजां, एयर कंडीशनरां अते प्लास्टिक ते फोम इंसुलेशन बनाउण लई हुंदा है। CFC समताप मंडल विच दाखल हो के ओजोन परत नू नुकसान पहुंचाउंदे हन, जिस दे नतीजे वजों पराबैंगनी किरणा ज़्यादा मात्रा विच धरती ते पहुंचदियां हन। इस नाल पौधे खत्म हुंदे हन ते लोकां नू चमड़ी संबंधी रोग जिवें चमड़ी दे कैंसर दा खतरा वध जांदा है। विद्यार्थियों, ओजोन परत नू होण वाले नुकसान दा सिद्धा संबंध वायु प्रदूषण नाल है। हवा दे प्रदूषण वधण नाल ओजोन नू ज्यादा हानि हुंदी है। इसलिए अपनी ओजोन परत नू बचाउण लई ए लाजमी है कि असी हवा दे प्रदूषण नू नियंत्रित करिए। आओ हवा प्रदूषण दी रोकथाम बारे जानिए। वाहनां दे धुएं दे पद्धर नू कंट्रोल विच रखण लई उन्हां दी नियमित समें ते जांच करवाउणी चाहीदी है। शहरां दे नेड़े प्रदूषण फैलाउण वाले कारखाने अते वड्डे उद्योग नहीं होने चाहीदे। फैक्ट्रियां दा प्रदूषण घट करन लई उच्चियां चिमनियां दी वरतों करनी चाहीदी है। कोले, लक्कड़ अते मिट्टी दे तेल दी वरतों घट करनी चाहीदी है क्योंकि इन्हां नाल प्रदूषण वध हुंदा है। दरखत हवा नू शुद्ध करदे हन, इसलई ज्यादा तों ज्यादा दरखत लाउणे चाहीदे हन। ऊर्जा दे बदलवें सोमियां दा इस्तेमाल करना चाहीदा है जिवें CNG, LPG अते सूरजी ऊर्जा आदि। वाहनां विच बिना लैड वाले पेट्रोल दी वरतों करनी चाहीदी है। असी सारे भी हवा प्रदूषण नू रोकण लई अपना योगदान दे सकदे हां। मैनू उम्मीद है कि तुसी हवा प्रदूषण बारे चंगी तरह जान गए होवोगे। आओ हुण असी पानी दे प्रदूषण बारे जानिए। पानी दे सोमियां विच नुकसानदायक
ਵਿਅਰਥ ਪਦਾਰਥਾਂ, ਸੀਵੇਜ, ਜ਼ਹਿਰੀਲੇ ਰਸਾਇਣਾਂ ਅਤੇ ਤੇਲਾਂ ਆਦਿ ਦੇ ਮਿਲਣ ਕਾਰਨ ਗੰਧਲੇ ਹੋਣ ਨੂੰ ਪਾਣੀ ਦਾ ਪ੍ਰਦੂਸ਼ਣ ਕਹਿੰਦੇ ਹਨ। ਇਸ ਤਰ੍ਹਾਂ ਧਰਤੀ ਦੇ ਉੱਪਰਲੇ ਪਾਣੀ ਜਿਵੇਂ ਕਿ ਨਦੀਆਂ, ਝੀਲਾਂ ਅਤੇ ਸਮੁੰਦਰਾਂ ਦੇ ਨਾਲ ਨਾਲ ਧਰਤੀ ਦਾ ਹੇਠਲਾ ਪਾਣੀ ਵੀ ਦੂਸ਼ਿਤ ਹੋ ਸਕਦਾ ਹੈ। ਪਾਣੀ ਦਾ ਪ੍ਰਦੂਸ਼ਣ ਮਨੁੱਖਾਂ ਦੇ ਨਾਲ ਨਾਲ ਜਾਨਵਰਾਂ ਅਤੇ ਪੌਦਿਆਂ ਦੀਆਂ ਅਨੇਕ ਪ੍ਰਜਾਤੀਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਹਰ ਸਾਲ ਤਕਰੀਬਨ 5 ਮਿਲੀਅਨ ਲੋਕ ਪ੍ਰਦੂਸ਼ਿਤ ਪਾਣੀ ਦੇ ਕਾਰਨ ਮਰ ਜਾਂਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਪਾਣੀ ਪ੍ਰਦੂਸ਼ਣ ਦੇ ਕਾਰਨ ਅਤੇ ਪ੍ਰਭਾਵ ਕੀ ਹਨ? ਆਓ ਜਾਣੀਏ। ਦਰਅਸਲ ਧੁਲਾਈ ਲਈ ਇਸਤੇਮਾਲ ਕੀਤੇ ਸਾਬਣ ਅਤੇ ਡਿਟਰਜੈਂਟ ਸੀਵਰ ਦੀਆਂ ਪਾਈਪਾਂ ਰਾਹੀਂ ਨਦੀਆਂ ਅਤੇ ਝੀਲਾਂ ਵਿੱਚ ਪਹੁੰਚਦੇ ਹਨ। ਸੀਵਰੇਜ ਵਿੱਚ ਕੂੜਾ ਅਤੇ ਮਲ ਪਦਾਰਥ ਵੀ ਹੁੰਦਾ ਹੈ। ਜਦੋਂ ਖੇਤਾਂ ਵਿੱਚ ਕੀਟਨਾਸ਼ਕ ਅਤੇ ਰਸਾਇਣਕ ਖਾਦਾਂ ਦਾ ਇਸਤੇਮਾਲ ਹੁੰਦਾ ਹੈ ਤਾਂ ਇਹ ਰਸਾਇਣ ਅਤੇ ਕੀਟਨਾਸ਼ਕ ਦਵਾਈਆਂ ਵਰਖਾ ਦੇ ਪਾਣੀ ਨਾਲ ਰਲ ਕੇ ਪਾਣੀ ਦੇ ਸੋਮਿਆਂ ਵਿੱਚ ਦਾਖਲ ਹੋ ਜਾਂਦੇ ਹਨ। ਫੈਕਟਰੀਆਂ ਤੋਂ ਨਿਕਲਣ ਵਾਲਾ ਕੂੜਾ, ਰਸਾਇਣ ਅਤੇ ਗਰਮ ਪਾਣੀ ਪਾਣੀ ਨੂੰ ਪ੍ਰਦੂਸ਼ਿਤ ਕਰਦਾ ਹੈ। ਇਹ ਦੂਸ਼ਿਤ ਪਾਣੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਵੇਂ ਪੀਲੀਆ, ਹੈਜ਼ਾ, ਟਾਈਫਾਈਡ ਯਾਨੀ ਮਿਆਦੀ ਬੁਖਾਰ ਦਾ ਕਾਰਨ ਵੀ ਬਣਦਾ ਹੈ। ਜੇ ਪਾਣੀ ਦੂਸ਼ਿਤ ਹੋਏਗਾ ਤਾਂ ਮੱਛੀਆਂ ਅਤੇ ਹੋਰ ਪਾਣੀ ਦੇ ਜੀਵ ਅਲੋਪ ਹੋਣੇ ਸ਼ੁਰੂ ਹੋ ਜਾਣਗੇ। ਪਾਣੀ ਦੇ ਜਹਾਜ਼ਾਂ ਅਤੇ ਤੇਲ ਦੇ ਟੈਂਕਰਾਂ ਚੋਂ ਤੇਲ ਰਿਸਣ ਨਾਲ ਵੀ ਪਾਣੀ ਦੇ ਸੋਮੇ ਅਤੇ ਸਮੁੰਦਰ ਦੂਸ਼ਿਤ ਹੋ ਰਹੇ ਹਨ। ਇਹ ਪਾਣੀ ਦੇ ਜੀਵਾਂ ਅਤੇ ਪੰਛੀਆਂ ਤੇ ਵੀ ਅਸਰ ਪਾ ਰਿਹਾ ਹੈ। ਮੈਨੂੰ ਉਮੀਦ ਹੈ ਕਿ ਹੁਣ ਤੁਸੀਂ ਪਾਣੀ ਦੇ ਪ੍ਰਦੂਸ਼ਣ ਦੇ ਕਾਰਨ ਅਤੇ ਇਸ ਦੇ ਪ੍ਰਭਾਵਾਂ ਬਾਰੇ ਜਾਣ ਗਏ ਹੋਵੋਗੇ। ਆਓ ਹੁਣ ਅਸੀਂ ਪਾਣੀ ਦੇ ਪ੍ਰਦੂਸ਼ਣ ਦੀ ਰੋਕਥਾਮ ਬਾਰੇ ਜਾਣੀਏ। ਘਰੇਲੂ ਕੂੜੇ ਨੂੰ ਨਾਲੀਆਂ ਅਤੇ ਹੋਰ ਪਾਣੀ ਦੇ ਸੋਮਿਆਂ ਵਿੱਚ ਨਹੀਂ ਸੁੱਟਣਾ ਚਾਹੀਦਾ। ਉਦਯੋਗਾਂ ਅਤੇ ਕਾਰਖਾਨਿਆਂ ਨੂੰ ਵੀ ਆਪਣੇ ਕੂੜੇ ਨੂੰ ਨਿਯੰਤ੍ਰਿਤ ਕਰਨ ਲਈ ਉਪਚਾਰ ਪਲਾਂਟ ਲਗਾਉਣੇ ਚਾਹੀਦੇ ਹਨ। ਜੀਵਾਣੂ ਭਾਰੀ ਧਾਤਾਂ ਦਾ ਅਪਘਟਨ ਕਰ ਸਕਦੇ ਹਨ, ਇਸ ਕਰਕੇ ਪਾਣੀ ਨੂੰ ਇਹਨਾਂ ਦੁਆਰਾ ਸ਼ੁੱਧ ਕਰਨਾ ਚਾਹੀਦਾ ਹੈ। ਕੀਟਨਾਸ਼ਕ ਦਵਾਈਆਂ ਅਤੇ ਖਾਦਾਂ ਦੇ ਲੋੜ ਨਾਲੋਂ ਵੱਧ ਇਸਤੇਮਾਲ ਨੂੰ ਰੋਕਣਾ ਚਾਹੀਦਾ ਹੈ। ਮੈਨੂੰ ਉਮੀਦ ਹੈ ਕਿ ਹੁਣ ਤੁਸੀਂ ਪਾਣੀ ਦੇ ਪ੍ਰਦੂਸ਼ਣ ਦੀ ਰੋਕਥਾਮ ਤੋਂ ਜਾਣੂ ਹੋ ਗਏ ਹੋ। ਆਓ ਹੁਣ ਅਸੀਂ ਮਿੱਟੀ ਦੇ ਪ੍ਰਦੂਸ਼ਣ ਬਾਰੇ ਜਾਣੀਏ, ਜਿਸ ਨੂੰ ਧਰਤੀ ਦਾ ਪ੍ਰਦੂਸ਼ਣ ਵੀ ਕਹਿ ਸਕਦੇ ਹਾਂ। ਇਸ ਪ੍ਰਕਾਰ ਦੇ ਪ੍ਰਦੂਸ਼ਣ ਨਾਲ ਧਰਤੀ ਦੀ ਉਪਜਾਊ ਸ਼ਕਤੀ ਨੂੰ ਬਹੁਤ ਨੁਕਸਾਨ ਪਹੁੰਚਦਾ ਹੈ। ਕੋਈ ਵੀ ਪਦਾਰਥ ਜਿਹੜਾ ਕਿ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਘੱਟ ਕਰਦਾ ਹੈ ਉਸ ਨੂੰ ਮਿੱਟੀ ਪ੍ਰਦੂਸ਼ਕ ਅਤੇ ਇਸ ਪ੍ਰਕਿਰਿਆ ਨੂੰ ਭੂਮੀ ਪ੍ਰਦੂਸ਼ਣ ਕਹਿੰਦੇ ਹਨ। ਭੂਮੀ ਪ੍ਰਦੂਸ਼ਣ ਦੇ ਬਹੁਤ ਸਾਰੇ ਕਾਰਨ ਹਨ। ਖੇਤਾਂ ਵਿੱਚ ਖਾਦਾਂ, ਕੀਟਨਾਸ਼ਕ ਅਤੇ ਦੂਜੇ ਰਸਾਇਣਾਂ ਦੀ ਵਰਤੋਂ ਕਰਕੇ ਮਿੱਟੀ ਦੂਸ਼ਿਤ ਹੋ ਜਾਂਦੀ। ਉਦਯੋਗਾਂ ਤੋਂ ਨਿਕਲੇ ਕੂੜੇ ਅਤੇ ਗੰਦੇ ਪਾਣੀ, ਰਸਾਇਣ, ਉੜਦੀ ਹੋਈ ਸਵਾਹ ਅਤੇ ਠੋਸ ਬਾਲਣਾਂ ਦੀ ਵਜ੍ਹਾ ਨਾਲ ਵੀ ਭੂਮੀ ਪ੍ਰਦੂਸ਼ਿਤ ਹੋ ਜਾਂਦੀ। ਮਿੱਟੀ ਘਰੇਲੂ ਕੂੜੇ ਜਿਵੇਂ ਕਿ ਕਾਗਜ਼, ਪਲਾਸਟਿਕ, ਰਬੜ, ਕੱਪੜਾ, ਚਮੜਾ, ਰੇਤ ਅਤੇ ਕੱਚ ਨਾਲ ਵੀ ਪ੍ਰਦੂਸ਼ਿਤ ਹੋ ਜਾਂਦੀ ਹੈ। ਪ੍ਰਦੂਸ਼ਿਤ ਪਾਣੀ ਦੇ ਰਿਸਾਵ ਨਾਲ ਵੀ ਮਿੱਟੀ ਦੀ ਗੁਣਵੱਤਾ ਘੱਟ ਹੋ ਜਾਂਦੀ ਹੈ। ਕਦੇ ਕਦੇ ਹਵਾ ਦੇ ਪ੍ਰਦੂਸ਼ਕ ਜਿਵੇਂ ਕਿ ਸਲਫਰ ਅਤੇ ਲੈਡ ਵੀ
ਮਿੱਟੀ ਵਿੱਚ ਮਿਲ ਕੇ ਇਸ ਨੂੰ ਦੂਸ਼ਿਤ ਕਰ ਦਿੰਦੇ ਹਨ। ਮਿੱਟੀ ਤੇਜ਼ਾਬੀ ਵਰਖਾ ਕਰਕੇ ਵੀ ਦੂਸ਼ਿਤ ਹੋ ਜਾਂਦੀ ਹੈ। ਸਾਨੂੰ ਧਰਤੀ ਦੀ ਉਪਜਾਊ ਪਰਤ ਨੂੰ ਬਚਾਉਣਾ ਚਾਹੀਦਾ ਹੈ, ਪਰ ਹੁਣ ਪ੍ਰਸ਼ਨ ਇਹ ਉੱਠਦਾ ਹੈ ਕਿ ਕਿਵੇਂ? ਅਸੀਂ ਮਿੱਟੀ ਦੇ ਪ੍ਰਦੂਸ਼ਣ ਨੂੰ ਕਈ ਤਰੀਕਿਆਂ ਨਾਲ ਰੋਕ ਸਕਦੇ ਹਾਂ, ਆਓ ਇਸ ਬਾਰੇ ਚਰਚਾ ਕਰੀਏ। ਭੂਮੀ ਪ੍ਰਦੂਸ਼ਣ ਦੀ ਰੋਕਥਾਮ। ਭੂਮੀ ਪ੍ਰਦੂਸ਼ਣ ਨੂੰ ਰੋਕਣ ਲਈ ਹਵਾ ਅਤੇ ਪਾਣੀ ਦੇ ਪ੍ਰਦੂਸ਼ਣ ਨੂੰ ਰੋਕਣਾ ਚਾਹੀਦਾ ਹੈ। ਰੇਡੀਓ ਐਕਟਿਵ ਪਦਾਰਥਾਂ ਅਤੇ ਹਸਪਤਾਲਾਂ ਤੋਂ ਨਿਕਲੇ ਵਿਅਰਥ ਪਦਾਰਥਾਂ ਦੇ ਨਿਪਟਾਰੇ ਤੋਂ ਪਹਿਲਾਂ ਉਸ ਦਾ ਜ਼ਹਿਰੀਲਾ ਅਸਰ ਘੱਟ ਕਰਨ ਲਈ ਉਪਾਅ ਕਰਨੇ ਚਾਹੀਦੇ ਹਨ। ਸਨਅਤੀ ਅਤੇ ਤਰਲ ਕੂੜੇ ਨੂੰ ਮਿੱਟੀ ਵਿੱਚ ਨਹੀਂ ਮਿਲਾਉਣਾ ਚਾਹੀਦਾ। ਰਸਾਇਣਕ ਖਾਦਾਂ ਅਤੇ ਕੀਟਨਾਸ਼ਕਾਂ ਦਾ ਜ਼ਿਆਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਅਜੈਵਿਕ ਕੂੜੇ ਨੂੰ ਭਰਤ ਪਾਉਣ ਵਾਲੀ ਜ਼ਮੀਨ 'ਤੇ ਸੁੱਟਣਾ ਚਾਹੀਦਾ ਹੈ। ਧਰਤੀ ਹੇਠਲੇ ਪਾਣੀ ਨੂੰ ਦੂਸ਼ਿਤ ਹੋਣ ਤੋਂ ਬਚਾਉਣ ਲਈ ਭਰਤ ਪਾਉਣ ਵਾਲੀ ਥਾਂ 'ਤੇ ਪਲਾਸਟਿਕ ਸ਼ੀਟ ਦੀ ਵਰਤੋਂ ਕਰਨੀ ਚਾਹੀਦੀ ਹੈ। ਜਦੋਂ ਵੀ ਅਸੀਂ ਭੂਮੀ ਅਤੇ ਇਸ ਦੇ ਪ੍ਰਦੂਸ਼ਣ ਦੇ ਬਾਰੇ ਪੜ੍ਹਦੇ ਹਾਂ ਤਾਂ ਸਾਨੂੰ ਭੌਂਖੋਰ ਬਾਰੇ ਵੀ ਜਾਣਨਾ ਚਾਹੀਦਾ ਹੈ। ਭੌਂਖੋਰ ਦੇ ਲਈ ਕਈ ਕਾਰਕ ਜ਼ਿੰਮੇਵਾਰ ਹਨ, ਆਓ ਭੌਂਖੋਰ ਬਾਰੇ ਹੋਰ ਜਾਣੀਏ। ਭੌਂਖੋਰ ਦੇ ਕਾਰਨ। ਭੌਂਖੋਰ ਕੁਦਰਤੀ ਤੇ ਬਨਾਵਟੀ ਹੋ ਸਕਦਾ ਹੈ। ਕੁਦਰਤੀ ਭੌਂਖੋਰ ਕੁਦਰਤੀ ਦਬਾਵਾਂ ਜਿਵੇਂ ਵਗਦੇ ਪਾਣੀ, ਤੂਫਾਨੀ ਹਵਾ, ਪਿਘਲਦੇ ਗਲੇਸ਼ੀਅਰ, ਜ਼ਮੀਨ ਦੇ ਖਿਸਕਣ ਆਦਿ ਕਾਰਨ ਹੁੰਦਾ ਹੈ। ਕਦੇ ਕਦੇ ਭੌਂਖੋਰ ਬਨਾਵਟੀ ਜਾਂ ਮਨੁੱਖੀ ਕਿਰਿਆਵਾਂ ਰਾਹੀਂ ਜਿਵੇਂ ਜੰਗਲਾਂ ਦੀ ਕਟਾਈ, ਜ਼ਿਆਦਾ ਖੇਤੀਬਾੜੀ, ਇਮਾਰਤਾਂ ਅਤੇ ਘਰਾਂ ਦੀ ਉਸਾਰੀ, ਉਦਯੋਗੀਕਰਨ ਅਤੇ ਪਸ਼ੂਆਂ ਦੁਆਰਾ ਜ਼ਿਆਦਾ ਚਰਨ ਕਰਕੇ ਵੀ ਹੁੰਦਾ ਹੈ। ਭੌਂਖੋਰ ਕਾਰਨ ਸਾਡੇ ਵਾਤਾਵਰਣ 'ਤੇ ਕਾਫ਼ੀ ਮਾੜਾ ਅਸਰ ਪੈਂਦਾ ਹੈ। ਇਹ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਘੱਟ ਕਰ ਦਿੰਦਾ ਹੈ, ਜਿਸ ਕਾਰਨ ਖੇਤੀ ਉਤਪਾਦਨ 'ਤੇ ਅਸਰ ਪੈਂਦਾ ਹੈ। ਭੌਂਖੋਰ ਛੋਟੇ ਪੌਦਿਆਂ ਨੂੰ ਵੀ ਖਤਮ ਕਰ ਦਿੰਦਾ ਹੈ। ਭੌਂਖੋਰ ਰਾਹੀਂ ਕਈ ਪ੍ਰਦੂਸ਼ਕ ਤੱਤ ਪਾਣੀ ਦੇ ਸੋਮਿਆਂ ਨੂੰ ਵੀ ਦੂਸ਼ਿਤ ਕਰ ਦਿੰਦੇ ਹਨ। ਇਸ ਲਈ ਸਾਨੂੰ ਭੌਂਖੋਰ ਨੂੰ ਘੱਟ ਕਰਨ ਦੇ ਉਪਾਅ ਕਰਨੇ ਚਾਹੀਦੇ ਹਨ, ਪਰ ਪ੍ਰਸ਼ਨ ਇਹ ਉੱਠਦਾ ਹੈ ਕਿ ਕਿਵੇਂ? ਮਿੱਟੀ ਨੂੰ ਬਹੁਤ ਸਾਰੇ ਤਰੀਕਿਆਂ ਨਾਲ ਬਚਾਇਆ ਜਾ ਸਕਦਾ ਹੈ, ਜਿਵੇਂ ਕਿ ਵੱਧ ਤੋਂ ਵੱਧ ਪੌਦੇ ਅਤੇ ਦਰਖਤ ਲਾਉਣਾ, ਜੰਗਲਾਂ ਦੀ ਕਟਾਈ ਨੂੰ ਰੋਕਣਾ, ਪਹਾੜਾਂ 'ਤੇ ਪੌੜੀ ਨੁਮਾ ਖੇਤੀ ਕਰਨਾ, ਨਦੀਆਂ ਦੇ ਕੰਢਿਆਂ 'ਤੇ ਮਜ਼ਬੂਤ ਬੰਨ ਬਣਾਉਣਾ, ਪਾਣੀ ਦੇ ਵਗਣ ਵਾਲੇ ਰਾਹ ਪੱਕੇ ਕਰਨਾ, ਫਸਲੀ ਚੱਕਰ ਦੀ ਵਰਤੋਂ ਕਰਕੇ ਮਿੱਟੀ ਦੀ ਉਪਜਾਊ ਸ਼ਕਤੀ ਵਧਾਉਣਾ ਅਤੇ ਬੰਜਰ ਧਰਤੀ ਨੂੰ ਖੇਤੀ ਲਾਇਕ ਬਣਾਉਣਾ ਆਦਿ। ਇਹ ਸਭ ਤਰੀਕੇ ਅਪਣਾ ਕੇ ਅਸੀਂ ਭੌਂਖੋਰ ਨੂੰ ਰੋਕ ਸਕਦੇ ਹਾਂ। ਮਿੱਟੀ ਨੂੰ ਬਚਾਉਣ ਬਾਰੇ ਜਾਣਨ ਤੋਂ ਬਾਅਦ ਆਓ ਅਸੀਂ ਇੱਕ ਹੋਰ ਤਰ੍ਹਾਂ ਦੇ ਪ੍ਰਦੂਸ਼ਣ ਬਾਰੇ ਜਾਣੀਏ। ਇਹ ਹੈ ਸ਼ੋਰ ਪ੍ਰਦੂਸ਼ਣ। ਉਹ ਅਣਚਾਹੀ ਆਵਾਜ਼ ਜਿਹੜੀ ਕਿ ਕੰਨਾਂ ਦੇ ਨਾਲ ਨਾਲ ਦਿਮਾਗ ਨੂੰ ਵੀ ਪਰੇਸ਼ਾਨ ਕਰੇ, ਉਸਨੂੰ ਸ਼ੋਰ ਪ੍ਰਦੂਸ਼ਣ ਕਿਹਾ ਜਾਂਦਾ ਹੈ। ਜਾਂ ਹਵਾ ਵਿੱਚ ਉੱਚੇ ਸ਼ੋਰ ਦੀ ਮੌਜੂਦਗੀ ਨੂੰ ਹੀ ਸ਼ੋਰ ਪ੍ਰਦੂਸ਼ਣ ਆਖਦੇ ਹਨ। ਆਵਾਜ਼ ਦੇ ਲੈਵਲ ਨੂੰ ਸਾਊਂਡ ਮੀਟਰ ਦੇ ਨਾਲ ਡੈਸੀਬਲ ਭਾਵ ਡੀਬੀ ਇਕਾਈ ਨਾਲ ਮਾਪਿਆ ਜਾਂਦਾ ਹੈ। ਮਨੁੱਖਾਂ ਲਈ ਆਮ ਆਵਾਜ਼ ਦਾ ਲੈਵਲ
20 ਤੋਂ 40 ਡੈਸੀਬਲ ਹੈ। 40 ਤੋਂ 85 ਡੈਸੀਬਲ ਦੀ ਆਵਾਜ਼ ਸਹਿਣਯੋਗ ਹੁੰਦੀ ਹੈ, ਜਦਕਿ 85 ਡੈਸੀਬਲ ਤੋਂ ਉੱਪਰ ਦਾ ਲੈਵਲ ਨੁਕਸਾਨਦਾਇਕ ਹੈ। ਸ਼ੋਰ ਪ੍ਰਦੂਸ਼ਣ ਦੇ ਕਈ ਕਾਰਨ ਹਨ, ਆਓ ਇਹਨਾਂ ਦੇ ਬਾਰੇ ਜਾਣੀਏ। ਸ਼ੋਰ ਪ੍ਰਦੂਸ਼ਣ ਦੇ ਕਾਰਨ। ਫੈਕਟਰੀਆਂ ਵਿੱਚ ਮਸ਼ੀਨਾਂ ਬਹੁਤ ਸਾਰਾ ਸ਼ੋਰ ਪੈਦਾ ਕਰਦੀਆਂ ਹਨ ਅਤੇ ਪ੍ਰਦੂਸ਼ਣ ਦਾ ਕਾਰਨ ਬਣਦੀਆਂ ਹਨ। ਵਾਹਨ ਵੀ ਬਹੁਤ ਸਾਰਾ ਸ਼ੋਰ ਕਰਦੇ ਹਨ। ਸਮਾਗਮਾਂ ਅਤੇ ਮੀਟਿੰਗਾਂ ਵਿੱਚ ਸਪੀਕਰਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੋ ਕਿ ਸ਼ੋਰ ਪੈਦਾ ਕਰਦੇ ਹਨ। ਇਮਾਰਤਾਂ ਦੀ ਉਸਾਰੀ, ਤਿਉਹਾਰਾਂ ਵਿੱਚ ਪਟਾਖਿਆਂ ਦੀ ਵਰਤੋਂ, ਵਿਆਹ ਸ਼ਾਦੀਆਂ ਦਾ ਰੌਲਾ, ਟੇਪ ਰਿਕਾਰਡਰ ਦਾ ਉੱਚਾ ਸ਼ੋਰ ਜਾਂ ਸੰਗੀਤ ਸਮਾਰੋਹ ਸ਼ੋਰ ਪ੍ਰਦੂਸ਼ਣ ਕਰਦੇ ਹਨ। ਉੱਚਾ ਸ਼ੋਰ ਸ਼ਰਾਬਾ ਰੇਲਵੇ ਸਟੇਸ਼ਨਾਂ ਅਤੇ ਹਵਾਈ ਅੱਡਿਆਂ ਤੇ ਵੀ ਸੁਣਾਈ ਦਿੰਦਾ ਹੈ। ਵਿਦਿਆਰਥੀਓ, ਕੀ ਤੁਸੀਂ ਜਾਣਦੇ ਹੋ ਕਿ ਸ਼ੋਰ ਮਾਨਸਿਕ ਤਣਾਅ ਪੈਦਾ ਕਰਦਾ ਹੈ ਅਤੇ ਵਿਅਕਤੀ ਦੀ ਸੋਚਣ ਦੀ ਸਮਰੱਥਾ 'ਤੇ ਪ੍ਰਭਾਵ ਪਾਉਂਦਾ ਹੈ? ਉਹ ਲੋਕ ਜੋ ਜ਼ਿਆਦਾ ਸ਼ੋਰ ਵਾਲੇ ਇਲਾਕਿਆਂ ਵਿੱਚ ਕੰਮ ਕਰਦੇ ਹਨ, ਉਹਨਾਂ ਦੇ ਬੋਲੇ ਹੋਣ ਦਾ ਖਤਰਾ ਵੱਧ ਜਾਂਦਾ ਹੈ। ਇਸ ਕਰਕੇ ਸਾਨੂੰ ਸ਼ੋਰ ਪ੍ਰਦੂਸ਼ਣ ਨੂੰ ਰੋਕਣਾ ਚਾਹੀਦਾ ਹੈ। ਆਓ ਜਾਣੀਏ ਕਿਵੇਂ। ਸ਼ੋਰ ਪ੍ਰਦੂਸ਼ਣ ਦੀ ਰੋਕਥਾਮ। ਸਨਅਤਾਂ, ਰੇਲਵੇ ਸਟੇਸ਼ਨ ਅਤੇ ਹਵਾਈ ਅੱਡੇ ਆਦਿ ਵੱਸੋਂ ਤੋਂ ਦੂਰ ਹੋਣੇ ਚਾਹੀਦੇ ਹਨ। ਸ਼ੋਰ ਪੈਦਾ ਕਰਨ ਵਾਲੀਆਂ ਮਸ਼ੀਨਾਂ ਨੂੰ ਸਮੇਂ ਸਿਰ ਤੇਲ ਦੇਣਾ ਚਾਹੀਦਾ ਹੈ। ਉੱਚੀ ਸੰਗੀਤ ਵਜਾਉਣ 'ਤੇ ਪਾਬੰਦੀ ਹੋਣੀ ਚਾਹੀਦੀ ਹੈ। ਉੱਚ ਜੋਖਮ ਵਾਲੇ ਇਲਾਕਿਆਂ ਵਿੱਚ ਇਮਾਰਤਾਂ ਸਾਊਂਡ ਪਰੂਫ ਹੋਣੀਆਂ ਚਾਹੀਦੀਆਂ ਹਨ। ਨਾ ਟਾਲਣਯੋਗ ਹਾਲਾਤਾਂ ਵਿੱਚ ਕੰਨ ਡਾਟ ਯਾਨੀ ਈਅਰ ਪਲੱਗ ਦੀ ਵਰਤੋਂ ਕੀਤੀ ਜਾ ਸਕਦੀ ਹੈ। ਆਓ ਅੱਜ ਅਸੀਂ ਜੋ ਪੜ੍ਹਿਆ ਹੈ ਉਸ ਦਾ ਸਾਰ ਕਰ ਲਈਏ। ਹਵਾ ਦਾ ਪ੍ਰਦੂਸ਼ਣ ਵਾਤਾਵਰਣ ਦੀਆਂ ਸਮੱਸਿਆਵਾਂ ਜਿਵੇਂ ਓਜ਼ੋਨ ਪਰਤ ਵਿੱਚ ਛੇਕ ਅਤੇ ਗਲੋਬਲ ਵਾਰਮਿੰਗ ਆਦਿ ਲਈ ਜ਼ਿੰਮੇਵਾਰ ਹੈ। ਪਾਣੀ ਦਾ ਪ੍ਰਦੂਸ਼ਣ ਪਾਣੀ ਵਿੱਚ ਕੁਝ ਪਦਾਰਥਾਂ ਦਾ ਸ਼ਾਮਲ ਹੋਣਾ ਹੈ ਜਿਸ ਨਾਲ ਪਾਣੀ ਦੀ ਗੁਣਵੱਤਾ ਘਟਦੀ ਹੈ। ਮਿੱਟੀ ਦਾ ਪ੍ਰਦੂਸ਼ਣ ਮਿੱਟੀ ਦੇ ਉਪਜਾਊਪਣ ਨੂੰ ਘਟਾਉਂਦਾ ਹੈ। ਬਹੁਤ ਜ਼ਿਆਦਾ ਸ਼ੋਰ ਦਿਮਾਗ ਨੂੰ ਥਕਾ ਦਿੰਦਾ ਹੈ, ਇਸ ਕਾਰਨ ਸੁਣਨ ਸੰਬੰਧੀ ਸਮੱਸਿਆ ਪੈਦਾ ਹੋ ਜਾਂਦੀ ਹੈ। ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਹਰ ਤਰ੍ਹਾਂ ਦਾ ਪ੍ਰਦੂਸ਼ਣ ਵਾਤਾਵਰਣ ਅਤੇ ਸਾਡੇ ਲਈ ਖਤਰਨਾਕ ਹੈ। ਇਸ ਕਰਕੇ ਸਾਨੂੰ ਹਰ ਤਰ੍ਹਾਂ ਦਾ ਪ੍ਰਦੂਸ਼ਣ ਘਟਾਉਣ ਲਈ ਮਿਲ ਕੇ ਯਤਨ ਕਰਨੇ ਚਾਹੀਦੇ ਹਨ। ਤੁਸੀਂ ਅੱਜ ਦੀ ਕਲਾਸ ਵਿੱਚ ਕਿੰਨਾ ਕੁ ਸਮਝਿਆ ਹੈ? ਚਲੋ ਇਹ ਜਾਣਨ ਲਈ ਹੁਣ ਤੁਹਾਡੇ ਤੋਂ ਕੁਝ ਸਵਾਲ ਪੁੱਛਦੇ ਹਾਂ। ਪਹਿਲਾ ਸਵਾਲ ਹੈ, ਹਵਾ ਪ੍ਰਦੂਸ਼ਣ ਦੀ ਪਰਿਭਾਸ਼ਾ ਦਿਓ। ਜਵਾਬ ਹੈ, ਹਵਾ ਦਾ ਪ੍ਰਦੂਸ਼ਣ ਉਹ ਪ੍ਰਦੂਸ਼ਣ ਹੈ ਜਿਸ ਵਿੱਚ ਹਵਾ ਬਾਲਣਾਂ ਤੋਂ ਨਿਕਲੇ ਜ਼ਹਿਰੀਲੇ ਪਦਾਰਥਾਂ ਅਤੇ ਧੂੰਏ ਨਾਲ ਦੂਸ਼ਿਤ ਹੁੰਦੀ ਹੈ। ਅਗਲਾ ਸਵਾਲ, ਪਾਣੀ ਪ੍ਰਦੂਸ਼ਣ ਦੀ ਪਰਿਭਾਸ਼ਾ ਦਿਓ। ਜਵਾਬ ਹੈ, ਪਾਣੀ ਦੇ ਸੋਮਿਆਂ ਵਿੱਚ ਨੁਕਸਾਨਦਾਇਕ ਵਿਅਰਥ ਪਦਾਰਥਾਂ, ਸੀਵੇਜ, ਜ਼ਹਿਰੀਲੇ ਰਸਾਇਣਾਂ ਅਤੇ ਤੇਲਾਂ ਆਦਿ ਦੇ ਮਿਲਣ ਕਾਰਨ ਗੰਧਲੇ ਹੋਣ ਨੂੰ ਪਾਣੀ ਦਾ ਪ੍ਰਦੂਸ਼ਣ ਕਹਿੰਦੇ ਹਨ। ਅਗਲਾ ਸਵਾਲ, ਸ਼ੋਰ ਪ੍ਰਦੂਸ਼ਣ ਦੀ ਪਰਿਭਾਸ਼ਾ ਦਿਓ। ਜਵਾਬ ਹੈ, ਕੋਈ ਵੀ ਅਜਿਹਾ ਸ਼ੋਰ ਜੋ ਕਿ ਕੰਨਾਂ ਨੂੰ ਖਾਵੇ ਅਤੇ ਮਨ ਨੂੰ ਵਿਚਲਿਤ ਕਰੇ,
ਸ਼ੋਰ ਪ੍ਰਦੂਸ਼ਣ ਅਖਵਾਉਂਦਾ ਹੈ। ਵਿਗਿਆਨਕ ਭਾਸ਼ਾ ਵਿੱਚ 85 ਡੈਸੀਬਲਸ ਤੋਂ ਉੱਚੀ ਕੋਈ ਵੀ ਆਵਾਜ਼ ਸ਼ੋਰ ਹੈ। ਅਗਲੀ ਵਾਰ ਇੱਕ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ।